ਸੁੱਕੀ ਖਾਂਸੀ, ਸਾਹ ਰੋਗ ਤੇ ਹਿਚਕੀ ਜ਼ਿਆਦਾਤਰ ਵਾਤ ਪ੍ਰਧਾਨ ਹੁੰਦੇ ਹਨ ਤੇ ਜੇ ਸਮੇਂ ਸਿਰ ਇਹਦੀ ਚਿਕਿਤਸਾ ਨਾ ਕੀਤੀ ਜਾਵੇ ਤਾਂ ਇਹ ਸਰੀਰ ਨੂੰ ਬਹੁਤ ਤਕਲੀਫ ਦਿੰਦੇ ਹਨ। ਆਓ ਜਾਣਦੇ ਹਾਂ ਸੌਖਾ ਜਿਹਾ ਨੁਸਖਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਗਗਨਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ ਪੰਜਾਬੀ ਆਯੁਰਵੈਦਿਕ ਰਸੋਈ। ਅੱਜ ਅਸੀਂ ਜਿਹੜੀ ਦਵਾਈ ਬਣਾਉਣ ਜਾ ਰਹੇ ਹਾਂ ਇਹ ਸੁੱਕੀ ਖੰਘ ਦੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਹਦੇ ਨਾਲ ਹੀ ਨਾਲ ਜਿਹੜਾ ਨੂੰ ਸਾਹ ਦਾ ਰੋਗ ਹੈ ਤੇ ਜਿਨ੍ਹਾਂ ਨੂੰ ਅਕਸਰ ਹਿਚਕੀ ਲੱਗੀ ਰਹਿੰਦੀ ਹੈ ਉਹਨਾਂ ਲਈ ਵੀ ਇਹ ਨੁਸਖਾ ਬਹੁਤ ਹੀ ਕਾਮਯਾਬ ਹੈ। ਇਹਨੂੰ ਬਣਾਉਣਾ ਬਹੁਤ ਆਸਾਨ ਹੈ। ਕੀ ਸਮੱਗਰੀ ਸਾਨੂੰ ਇਹਦੇ ਲਈ ਚਾਹੀਦੀ ਹੈ, ਆਓ ਜਾਣਦੇ ਹਾਂ। ਇਹਦੇ ਲਈ ਸਾਨੂੰ ਚਾਹੀਦਾ ਹੈ ਬਹੇੜੇ ਦਾ ਛਿਲਕਾ। ਬਹੇੜਾ ਦੇਖਣ ਵਿੱਚ ਇਸ ਤਰ੍ਹਾਂ ਦਾ ਹੁੰਦਾ ਹੈ। ਇਹ ਇੱਕ ਸਾਬਤ ਬਹੇੜਾ ਹੈ ਤੇ ਬਾਕੀ ਜਿਹੜਾ ਬਹੇੜਾ ਮੈਂ ਕਟੋਰੀ ਦੇ ਵਿੱਚ ਲਿਆ ਉਹਦੀਆਂ ਜਿਹੜੇ ਬੀਜ ਨੇ ਉਹ ਕੱਢੇ ਹੋਏ ਨੇ। ਤੁਹਾਨੂੰ ਬੀਜ ਰਹਿਤ ਬਹੇੜੇ ਦਾ ਛਿਲਕਾ ਵੀ ਮਾਰਕੀਟ ਦੇ ਵਿੱਚੋਂ ਪੰਸਾਰੀ ਤੋਂ ਆਸਾਨੀ ਨਾਲ ਮਿਲ ਜਾਂਦਾ ਹੈ। ਅਸੀਂ 50 ਗ੍ਰਾਮ ਬਹੇੜੇ ਦਾ ਛਿਲਕਾ ਲਿਆ ਹੈ ਤੇ 30 ਗ੍ਰਾਮ ਅਸੀਂ ਲਈ ਹੈ ਹਲਦੀ। ਜੇ ਤੁਸੀਂ ਹਲਦੀ ਘਰ ਵਿੱਚ ਪਿਸਵਾਉਂਦੇ ਹੋ ਤਾਂ ਤੁਸੀਂ ਪੀਸਿਆ ਹੋਇਆ ਹਲਦੀ ਦਾ ਪਾਊਡਰ ਵੀ ਲੈ ਸਕਦੇ ਹੋ, ਪਰ ਜੇ ਤੁਸੀਂ ਮਾਰਕੀਟ ਵਾਲੀ ਹਲਦੀ ਯੂਜ਼ ਕਰਦੇ ਹੋ ਤਾਂ ਦਵਾਈਆਂ ਵਿੱਚ ਇਸ ਤਰੀਕੇ ਦੀ ਹਲਦੀ ਵਰਤੋ। ਥੋੜਾ ਜਿਹਾ ਅਸੀਂ ਗੁੜ ਵੀ ਲੈਣਾ ਹੈ। ਇਹ ਹੈ ਧਨੀਆ ਤੇ ਜੀਰੇ ਦਾ ਪਾਊਡਰ। 1 ਚਮਚ ਧਨੀਆ ਪਾਊਡਰ ਹੈ, 1 ਚਮਚ ਜੀਰਾ ਪਾਊਡਰ ਹੈ ਤੇ ਇਹ ਹੈ 1 ਚਮਚ ਕਾਲੀ ਮਿਰਚ ਦਾ ਪਾਊਡਰ। ਕਾਲੀ ਮਿਰਚ ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਹੋ, ਜਿੰਨੀ ਤੁਹਾਡੀ ਦਵਾਈ ਹੋਵੇ ਉਹਦੇ ਵਿੱਚ ਜਿੰਨੀ ਤੁਸੀਂ ਖਾ ਸਕਦੇ ਹੋ ਉਸ ਤਰੀਕੇ ਦੀ ਵੀ ਪਾ ਸਕਦੇ ਹੋ। ਤਾਂ ਇਹ ਸਾਰੀਆਂ ਹੀ ਚੀਜ਼ਾਂ ਸੁੱਕੀ ਖੰਘ ਲਈ ਬਹੁਤ ਕਾਮਯਾਬ ਨੇ। ਹੁਣ ਅਸੀਂ ਇੱਕ ਪੈਨ ਦੇ ਵਿੱਚ ਸਰੋਂ ਦਾ ਤੇਲ ਲੈਣਾ ਹੈ। 2 ਚਮਚ ਅਸੀਂ ਤੇਲ ਲੈ ਲੈਣੇ ਨੇ ਤੇ ਤੇਲ ਨੂੰ ਅਸੀਂ ਗਰਮ ਕਰਨਾ ਹੈ। ਸਰੋਂ ਦਾ ਤੇਲ ਜਿਹੜਾ ਹੈ ਉਹ ਵੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਪਾਉਣਾ, ਕਿਉਂਕਿ ਇਹ ਜਿਹੜੀ ਹੈ ਸੁੱਕੀ ਖੰਘ ਹੈ ਉਹ ਵਾਤ ਪ੍ਰਧਾਨ ਹੁੰਦੀ ਹੈ, ਯਾਨੀ ਕਿ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ਕੀ ਹੋ ਚੁੱਕੀ ਹੈ, ਡਰਾਈਨੈਸ ਹੈ, ਸੋਕਾ ਪੈ ਗਿਆ ਇੱਕ ਤਰ੍ਹਾਂ ਦਾ। ਤਾਂ ਸਾਨੂੰ ਇੱਕ ਆਇਲਿੰਗ ਕਰਨੀ ਆਪਾਂ ਬਾਡੀ ਦੀ, ਜਿਹਦੇ ਲਈ ਤੇਲ ਦੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਚਾਹੋ ਜਦੋਂ ਤੁਹਾਨੂੰ ਇੱਕਦਮ ਅਟੈਕ ਆਉਂਦਾ ਹੈ ਸੁੱਕੀ ਖੰਘ ਦਾ ਤਾਂ ਤੁਸੀਂ ਗਰਮ ਪਾਣੀ ਦੇ ਵਿੱਚ 1 ਚਮਚ ਸਰੋਂ ਦਾ ਤੇਲ ਜਾਂ ਫਿਰ ਤਿਲ ਦਾ ਤੇਲ ਪਾ ਕੇ ਜੇ ਪੀ ਲੈਂਦੇ ਹੋ ਤਾਂ ਤੁਰੰਤ ਜਿਹੜੀ ਖਾਂਸੀ ਹੈ ਉਹਨੂੰ ਆਰਾਮ ਆ ਜਾਂਦਾ ਹੈ। ਹਿਚਕੀ ਦੇ ਵਿੱਚ ਵੀ ਤੁਸੀਂ ਇਹ ਫਾਰਮੂਲਾ ਵਰਤ ਸਕਦੇ ਹੋ। ਤੇਲ ਜਿਹੜਾ ਹੈ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਹਲਦੀ ਦੀਆਂ ਜਿਹੜੀਆਂ ਗੰਢੀਆਂ ਨੇ ਉਹਨਾਂ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ ਤੇ ਨਾਲ ਹੀ ਅਸੀਂ ਬਹੇੜੇ ਦੇ ਛਿਲਕੇ ਵੀ ਪਾ ਦਿਆਂਗੇ। ਹਲਦੀ ਥੋੜੀ ਸਖਤ ਹੁੰਦੀ ਹੈ, ਇਸ ਕਰਕੇ ਹਲਦੀ ਪਹਿਲਾਂ ਪਾਈ ਹੈ। ਇਹਨੂੰ ਥੋੜਾ ਜਿਹਾ ਜ਼ਿਆਦਾ ਭੁੰਨ ਲਵਾਂਗੇ ਤੇ ਹੁਣ ਅਸੀਂ ਬਹੇੜੇ ਦੇ ਛਿਲਕੇ ਵੀ ਪਾ ਲਵਾਂਗੇ ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਰੋਸਟ ਹੋਣ ਤੱਕ ਭੁੰਨਣਾ ਹੈ। ਇਹਦੇ ਨਾਲ ਇਹਨਾਂ ਨੂੰ ਪੀਸਣਾ ਵੀ ਸਾਨੂੰ ਆਸਾਨ ਹੋ ਜਾਏਗਾ। ਬਾਕੀ ਇਹ ਜਿਹੜੀ ਦਵਾਈ ਹੈ ਅਸੀਂ ਇਹਨੂੰ ਖੁਸ਼ਕ ਤਿਆਰ ਨਹੀਂ ਕਰਨਾ, ਅਸੀਂ ਇਹਨੂੰ ਤੇਲ ਨਾਲ ਤਿਆਰ ਕਰਨਾ ਹੈ। ਇਸ ਕਰਕੇ ਇਹਦੇ ਵਿੱਚ ਤੇਲ ਜਿਹੜਾ ਹੈ ਉਹ ਜ਼ਰੂਰੀ ਹੈ ਪਾਉਣਾ। ਇਸ ਪ੍ਰੋਸੈਸ ਦੇ ਵਿੱਚ 5 ਤੋਂ ਸਾਨੂੰ 7 ਮਿੰਟ ਲੱਗਦੇ ਨੇ ਭੁੰਨਣ ਤੇ, ਕਿਉਂਕਿ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਤੇ ਹੁਣ ਅਸੀਂ ਜਾਣਦੇ ਹਾਂ ਕਿ ਹਲਦੀ ਨੂੰ ਇਹਦੇ ਵਿੱਚ ਕਿਉਂ ਪਾਇਆ ਗਿਆ ਹੈ। ਜਿਹੜੀ ਹਲਦੀ ਹੈ ਉਹ ਲੇਖਨੀਆ ਗੰਧ ਦੇ ਵਿੱਚ ਹੈ, ਯਾਨੀ ਕਿ ਕਫ ਨੂੰ ਪੱਟ ਕੇ ਬਾਹਰ ਕੱਢਦੀ ਹੈ, ਲੇਖਨ ਕਰਦੀ ਹੈ ਕਫ ਦਾ, ਤੇ ਊਸ਼ਨ ਵੀ ਹੈ ਯਾਨੀ ਕਿ ਗਰਮ ਹੈ। ਇਸ ਕਰਕੇ ਇਹ ਕਫ ਤੇ ਵਾਤ ਸ਼ਾਮਕ ਹੁੰਦੀ ਹੈ ਹਲਦੀ। ਤੇ ਜਿਹੜੀ ਸੁੱਕੀ ਖੰਘ ਹੈ ਉਹਦੇ ਵਿੱਚ ਵੀ ਕੀ ਹੈ, ਕਫ ਵੀ ਪ੍ਰਕੋਪਿਤ ਹੈ ਤੇ ਨਾਲ ਹੀ ਵਾਤ ਵੀ ਹੈ। ਬਲਗਮ ਜਿਹੜੀ ਹੈ ਉਹ ਬਾਹਰ ਨਹੀਂ ਨਿਕਲ ਰਹੀ ਪਰ ਹੈ ਤਾਂ ਹੈ ਅੰਦਰ, ਪਰ ਨਾਲ ਹੀ ਨਾਲ ਕੀ ਹੈ, ਬਿਲਕੁਲ ਡਰਾਈਨੈਸ ਵੀ ਆ ਚੁੱਕੀ ਹੈ। ਤਾਂ ਹਲਦੀ ਇਹਨਾਂ ਦੋਵਾਂ ਦੇ ਉੱਪਰ ਬਹੁਤ ਹੀ ਚੰਗਾ ਕੰਮ ਕਰਦੀ ਹੈ। ਇਹਦੇ ਨਾਲ ਇਹ ਜਿਹੜਾ ਕੋਈ ਸੋਜਿਸ਼ ਹੁੰਦੀ ਹੈ ਲੰਗਸ ਦੇ ਵਿੱਚ ਉਹਨੂੰ ਵੀ ਖਤਮ ਕਰਦੀ ਹੈ। ਤਾਂ ਇਸ ਤਰ੍ਹਾਂ ਹਲਦੀ ਬਹੁਤ ਹੀ ਵਧੀਆ ਹੈ ਸਵਾਸ ਰੋਗਾਂ ਦੇ ਵਿੱਚ ਤੇ ਖਾਂਸੀ ਜ਼ੁਕਾਮ ਦੇ ਵਿੱਚ ਬਹੁਤ ਚੰਗੀ ਚੀਜ਼ ਹੈ। ਹੁਣ ਅਸੀਂ ਜਾਣਦੇ ਹਾਂ ਕਿ ਬਹੇੜੇ ਦਾ ਕੀ ਐਕਸ਼ਨ ਹੈ ਇਸ ਦਵਾਈ ਦੇ ਵਿੱਚ। ਬਹੇੜਾ ਜਿਹੜਾ ਹੁੰਦਾ ਹੈ ਇਹ ਵੀ ਕਫ ਤੇ ਵਾਤ ਦਾ ਸ਼ਮਨ ਕਰਦਾ ਹੈ ਤੇ ਇਸੇ ਕਰਕੇ ਇਹ ਸਵਾਸ ਕਾਸ ਰੋਗਾਂ ਦੇ ਵਿੱਚ ਬਹੁਤ ਹੀ ਚੰਗਾ ਕੰਮ ਕਰਦਾ ਹੈ। ਤੁਸੀਂ ਜੇ ਬਹੇੜੇ ਦੇ ਛਿਲਕੇ ਨੂੰ ਤਵੇ ਦੇ ਉੱਪਰ ਭੁੰਨ ਕੇ ਚੂਸਦੇ ਹੋ ਜਾਂ ਇਹਦਾ ਚੂਰਨ ਕਰਕੇ ਸਿਰਫ ਬਹੇੜੇ ਦਾ ਚੂਰਨ ਵੀ ਲੈਂਦੇ ਰਹਿੰਦੇ ਹੋ ਤਾਂ ਵੀ ਇਹ ਕਫ ਨੂੰ ਸਰੀਰ ਦੇ ਅੰਦਰੋਂ ਬਾਹਰ ਕੱਢਣ ਦੇ ਵਿੱਚ ਬਹੁਤ ਮਦਦ ਕਰਦਾ ਹੈ। ਇਹਦੇ ਨਾਲ ਜਿਹੜੀ ਕਫ ਹੈ ਅੰਦਰ ਜਿਹੜੀ ਫਸੀ ਹੋਈ ਬਲਗਮ ਹੈ ਉਹ ਬਹੁਤ ਆਸਾਨੀ ਨਾਲ ਬਾਹਰ ਨਿਕਲ ਜਾਂਦੀ ਹੈ। ਇਸ ਕਰਕੇ ਖੰਘ ਜ਼ੁਕਾਮ ਜਾਂ ਬੁਖਾਰ ਦੇ ਵਿੱਚ ਬਹੇੜਾ ਜਿਹੜਾ ਹੈ ਉਹ ਬਹੁਤ ਹੀ ਮਦਦਗਾਰ ਸਾਬਿਤ ਹੁੰਦਾ ਹੈ। 5 ਤੋਂ 7 ਮਿੰਟ ਹੋ ਗਏ ਨੇ। ਹਲਦੀ ਤੇ ਬਹੇੜੇ ਦੇ ਛਿਲਕੇ ਬਹੁਤ ਚੰਗੀ ਤਰ੍ਹਾਂ ਰੋਸਟ ਹੋ ਗਏ ਨੇ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿਆਂਗੇ ਤੇ 5 ਤੋਂ 7 ਮਿੰਟ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ ਤੇ ਫਿਰ ਅਸੀਂ ਇਹਨੂੰ ਕਟੋਰੀ ਦੇ ਵਿੱਚ ਬਾਹਰ ਕੱਢ ਲਵਾਂਗੇ।
ਹੁਣ ਅਸੀਂ ਸਭ ਤੋਂ ਪਹਿਲਾਂ ਗੁੜ ਨੂੰ ਕੁੱਟ ਲਵਾਂਗੇ, ਕਿਉਂਕਿ ਇਸ ਟਾਈਮ ਤੇ ਤੇਲ ਜਿਹੜਾ ਹੈ ਉਹ ਬਿਲਕੁਲ ਗਰਮ ਹੈ। ਅਸੀਂ ਗੁੜ ਨੂੰ ਤੇਲ ਦੇ ਵਿੱਚ ਹੀ ਮੈਲਟ ਕਰਨਾ ਹੈ, ਇਸ ਕਰਕੇ ਅਸੀਂ ਗਰਮ ਤੇਲ ਦੇ ਵਿੱਚ ਉਹਨੂੰ ਪਾ ਦਿਆਂਗੇ ਤਾਂ ਕਿ ਉਹ ਥੋੜਾ ਬਹੁਤ ਉਦੋਂ ਤੱਕ ਮੈਲਟ ਹੋ ਜਾਏ ਤੇ ਫਿਰ ਅਸੀਂ ਬਾਕੀ ਦਾ ਕੰਮ ਕਰਾਂਗੇ। ਇੱਥੇ ਇੱਕ ਨੁਸਖਾ ਹੋਰ ਦੱਸਣਾ ਚਾਹੂੰਗੀ, ਜੇ ਤੁਹਾਡੇ ਕੋਲ ਕੋਈ ਵੀ ਚੀਜ਼ ਨਹੀਂ ਪਈ, ਤੁਸੀਂ ਸਰੋਂ ਦੇ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਉਹਦੇ ਵਿੱਚ ਗੁੜ ਪਿਘਲਾ ਕੇ ਉਹਦੀ ਗੋਲੀ ਜਿਹੀ ਬਣਾ ਕੇ ਜਾਂ ਫਿਰ ਇਸੇ ਤਰ੍ਹਾਂ ਚਮਚ ਦੇ ਨਾਲ ਵੀ ਜੇ ਚੂਸ ਲੈਂਦੇ ਹੋ ਤਾਂ ਵੀ ਹਿਜਕੀ ਦੇ ਵਿੱਚ, ਸਾਹ ਰੋਗ ਦੇ ਵਿੱਚ ਤੇ ਸੁੱਕੀ ਖੰਘ ਦੇ ਵਿੱਚ ਇਹ ਨੁਸਖਾ ਬਹੁਤ ਹੀ ਕਾਰਗਰ ਹੈ। ਤੇ ਜਦੋਂ ਅਸੀਂ ਇਸ ਤਰ੍ਹਾਂ ਦਵਾਈਆਂ ਵਿੱਚ ਮਿਕਸ ਕਰ ਦਿੰਨੇ ਆ ਤਾਂ ਇਹ ਹੋਰ ਵੀ ਜ਼ਿਆਦਾ ਫਾਇਦੇਮੰਦ ਹੋ ਜਾਂਦਾ ਹੈ। ਕਾਲੀ ਮਿਰਚ ਵਗੈਰਾ, ਥੋੜੀਆਂ ਬਹੁਤ ਮਸਾਲੇ ਤਾਂ ਆਪਣੇ ਘਰ 'ਚ ਪਏ ਹੀ ਹੁੰਦੇ ਨੇ, ਤਾਂ ਉਹ ਅਸੀਂ, ਜੇ ਤੁਹਾਡੇ ਕੋਲ ਹੋਰ ਕੁਝ ਨਹੀਂ ਹੈ ਤਾਂ ਉਹ ਤੁਸੀਂ ਮਿਕਸ ਕਰ ਸਕਦੇ ਹੋ। ਹੁਣ ਅਸੀਂ ਬਹੇੜੇ ਤੇ ਹਲਦੀ, ਜਿਨ੍ਹਾਂ ਨੂੰ ਅਸੀਂ ਰੋਸਟ ਕੀਤਾ ਸੀ, ਉਹਨੂੰ ਥੋੜਾ ਜਿਹਾ ਕੁੱਟ ਲਵਾਂਗੇ ਇਮਾਮ ਦਸਤੇ ਦੇ ਵਿੱਚ। ਕੁੱਟ ਕੇ ਫਿਰ ਅਸੀਂ ਉਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਉਹਦਾ ਪਾਊਡਰ ਕਰ ਲਵਾਂਗੇ। ਪਿੰਡਾਂ ਵਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਤਾਂ ਇਹ ਗੱਲ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਦੋਂ ਅਸੀਂ ਕਣਕਾਂ ਜਾਂ ਤੂੜੀ ਦਾ ਕੰਮ ਕਰਦੇ ਆ ਤਾਂ ਹਮੇਸ਼ਾ ਜਿਹੜਾ ਗੁੜ ਹੈ ਉਹ ਨਾਲ ਉਹ ਖਾਂਦੇ ਰਹਿੰਦੇ ਕਿ ਉਹਦੇ ਨਾਲ ਉਹ ਫੱਕ ਜਿਹੜੀ ਹੈ ਉਹ ਨਹੀਂ ਚੜ੍ਹਦੀ। ਤਾਂ ਗੁੜ ਐਂਟੀ ਐਲਰਜਿਕ ਵੀ ਇੱਕ ਤਰ੍ਹਾਂ ਕੰਮ ਕਰਦਾ ਹੈ। ਜੋ ਵੀ ਕੋਈ ਇਰੀਟੈਂਟਸ ਨੇ ਜਿਹੜੇ ਆਪਣੇ ਗਲੇ ਦੇ ਵਿੱਚ ਜਾਂ ਸਾਹ ਨਾਲੀ ਦੇ ਵਿੱਚ ਕਿਤੇ ਵੀ ਨੇ, ਉਹ ਉਹਨਾਂ ਨੂੰ ਆਪਣੇ ਨਾਲ ਚਿਪਕਾ ਕੇ ਆਪਣੇ ਪੇਟ ਦੇ ਵਿੱਚ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਮਲ ਦੁਆਰਾ ਰਾਹੀਂ ਬਾਹਰ ਨਿਕਲ ਜਾਂਦੇ ਨੇ। ਤਾਂ ਇਸ ਕਰਕੇ ਗੁੜ ਵੀ ਜਿਹੜਾ ਹੈ ਉਹ ਇਸ ਰੋਗ ਦੇ ਵਿੱਚ ਬਹੁਤ ਹੀ ਮਦਦਗਾਰ ਹੈ। ਇਸ ਤਰੀਕੇ ਦਾ ਦਰਦਰਾ ਜਿਹਾ ਪਾਊਡਰ ਜਿਹੜਾ ਹੈ ਉਹ ਅਸੀਂ ਕੁੱਟ ਲੈਣਾ ਹੈ ਤੇ ਹੁਣ ਇਸ ਤਰ੍ਹਾਂ ਅਸੀਂ ਇਹਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਦਿਆਂਗੇ ਤੇ ਨਾਲ ਹੀ ਅਸੀਂ ਕਾਲੀ ਮਿਰਚ ਤੇ ਜਿਹੜਾ ਧਨੀਆ ਜੀਰੇ ਦਾ ਪਾਊਡਰ ਸੀ ਉਹ ਵੀ ਪਾ ਦਿਆਂਗੇ। ਸਾਰਿਆਂ ਦਾ ਐਕਸ਼ਨ ਜਿਹੜਾ ਹੈ ਉਹ ਇੱਕੋ ਹੀ ਹੈ, ਪਰ ਇਹ ਜਿਹੜੀ ਦਵਾਈ ਹੈ ਇਹ ਗਰਮ ਤਾਸੀਰ ਦੀ ਦਵਾਈ ਹੈ। ਇਸ ਕਰਕੇ ਜਿਨ੍ਹਾਂ ਦੇ ਵਿੱਚ ਪਿੱਤ ਰੋਗ ਜ਼ਿਆਦਾ ਹੈ, ਗਰਮੈਸ਼ ਜ਼ਿਆਦਾ ਹੈ, ਉਹਨਾਂ ਲਈ ਇਹ ਦਵਾਈ ਜ਼ਿਆਦਾ ਠੀਕ ਨਹੀਂ ਹੈ। ਉਹ ਜੇ ਲੈਣਾ ਵੀ ਚਾਹੁੰਦੇ ਨੇ ਤਾਂ ਉਹਨਾਂ ਨੂੰ ਬਹੁਤ ਥੋੜੀ ਮਾਤਰਾ ਦੇ ਵਿੱਚ ਲੈਣੀ ਪਏਗੀ ਤੇ ਨਾਲ ਹੀ ਇਹਨੂੰ ਦੁੱਧ ਨਾਲ ਤੇ ਘਿਓ ਜ਼ਿਆਦਾ ਪਾ ਕੇ, ਉਹ ਸਰੋਂ ਦੇ ਤੇਲ ਦੀ ਜਗ੍ਹਾ ਇਹ ਸਾਰੀ ਦਵਾਈ ਦੇਸੀ ਘਿਓ ਦੇ ਵਿੱਚ ਬਣਾਉਣ ਤਾਂ ਉਹਨਾਂ ਨੂੰ ਇਹ ਦਵਾਈ ਜਿਹੜੀ ਉਹ ਠੀਕ ਆ ਜਾਏਗੀ। ਕਿਉਂਕਿ ਦੇਸੀ ਘਿਓ ਠੰਡੇ ਤਾਸੀਰ ਦਾ ਹੁੰਦਾ ਹੈ ਤੇ ਤੁਸੀਂ ਨਾਲ ਜੇ ਦੁੱਧ ਲੈ ਲੈਂਦੇ ਹੋ, ਗਰਮ ਦੁੱਧ ਨਾਲ ਲੈਂਦੇ ਹੋ ਤਾਂ ਵੀ ਜਿਹੜੀ ਕੀ ਹੈ ਖਾਂਸੀ, ਸੁੱਕੀ ਖਾਂਸੀ ਦੇ ਵਿੱਚ ਆਰਾਮ ਦਿੰਦਾ ਹੈ। ਸੁੱਕੀ ਖਾਂਸੀ ਦੇ ਵਿੱਚ ਰੁਕਸ਼ਤਾ ਹੁੰਦੀ ਹੈ ਅੰਦਰ, ਇਸ ਕਰਕੇ ਦੁੱਧ ਵੀ ਉੱਥੇ ਇੰਨਾ ਨੁਕਸਾਨ ਨਹੀਂ ਕਰਦਾ। ਤੇ ਰਾਤ ਦੇ ਸਮੇਂ ਨਾ ਲਓ, ਦਿਨ ਦੇ ਸਮੇਂ ਲਓ। ਬਲਗਮ ਵਾਲੀ ਖਾਂਸੀ ਦੇ ਵਿੱਚ ਸਾਨੂੰ ਦੁੱਧ ਦਾ ਸੇਵਨ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਤੇ ਬਸ ਹੁਣ ਅਸੀਂ ਆਪਣੀ ਦਵਾਈ ਨੂੰ ਤਿਆਰ ਕਰ ਲੈਂਦੇ ਹਾਂ। ਹੁਣ ਇਹ ਜਿਹੜਾ ਪਾਊਡਰ ਹੈ ਉਹ ਬਿਲਕੁਲ ਰੈਡੀ ਹੋ ਚੁੱਕਿਆ ਹੈ। ਜਿਨ੍ਹਾਂ ਨੂੰ ਡਾਇਬੀਟੀਜ਼ ਹੈ ਉਹਨਾਂ ਨੂੰ ਅਸੀਂ ਗੁੜ ਸ਼ੱਕਰ ਵਗੈਰਾ ਨਹੀਂ ਦੇ ਸਕਦੇ, ਇਸ ਕਰਕੇ ਉਹ ਇਸੇ ਤਰ੍ਹਾਂ ਇਸ ਪਾਊਡਰ ਨੂੰ ਰੱਖ ਸਕਦੇ ਨੇ। ਅੱਧਾ ਛੋਟਾ ਚਮਚ ਤੁਸੀਂ ਦਿਨ ਵਿੱਚ 3 ਜਾਂ 4 ਵਾਰੀ ਕੋਸੇ ਪਾਣੀ ਨਾਲ ਲੈ ਲਓ ਤੇ ਕਾਫੀ ਜਿਹੜਾ ਸੁੱਕੀ ਖੰਘ ਦੇ ਵਿੱਚ ਬਹੁਤ ਹੀ ਜਲਦੀ ਇਹਦੇ ਨਾਲ ਆਰਾਮ ਆ ਜਾਂਦਾ ਹੈ। ਹੁਣ ਅਸੀਂ ਗੈਸ ਨੂੰ ਔਨ ਕਰਕੇ ਗੁੜ ਨੂੰ ਮੈਲਟ ਕਰ ਲਵਾਂਗੇ। ਜੇ ਤੁਸੀਂ ਇਸ ਦਵਾਈ ਦੀਆਂ ਗੋਲੀਆਂ ਬਣਾਉਣਾ ਚਾਹੁੰਦੇ ਹੋ ਤਾਂ ਇਸੇ ਜਗ੍ਹਾ ਤੇ ਤੁਸੀਂ ਜ਼ਿਆਦਾ ਗੁੜ ਦੀ ਵਰਤੋਂ ਕਰੋ। ਜਿੰਨੀ ਤੁਹਾਡੇ ਕੋਲ ਪਾਊਡਰ ਹੈ ਦਵਾਈ ਦਾ, ਓਨੀ ਮਾਤਰਾ ਦੇ ਵਿੱਚ ਹੀ ਸਾਨੂੰ ਗੁੜ ਪਾਉਣਾ ਪਵੇਗਾ। ਤਾਂ ਅਸੀਂ ਇਹਨਾਂ ਦੇ ਇੱਕ ਤਰ੍ਹਾਂ ਲੱਡੂ ਛੋਟੇ ਛੋਟੇ ਜਿਹੜੇ ਨੇ, ਛੋਟੇ ਛੋਟੇ ਜਿਵੇਂ ਬੇਰ ਦੇ ਸਾਈਜ਼ ਦੇ ਆਪਾਂ ਲੱਡੂ ਬਣਾ ਸਕਦੇ ਹਾਂ, ਗੋਲੀਆਂ ਦੀ ਤਰ੍ਹਾਂ ਬਣਾ ਸਕਦੇ ਹਾਂ, ਜਿਨ੍ਹਾਂ ਨੂੰ ਤੁਸੀਂ ਚੂਸਣ ਲਈ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲਓ ਤੇ ਚੂਸ ਕੇ ਉਹਦੀ ਵਰਤੋਂ ਕਰ ਸਕਦੇ ਹੋ। ਪਰ ਜੇ ਤੁਸੀਂ ਮਿੱਠਾ ਘੱਟ ਪਾਉਣਾ ਚਾਹੁੰਦੇ ਹੋ ਤਾਂ ਥੋੜੇ ਗੁੜ ਨਾਲ ਵੀ ਸਰ ਜਾਏਗਾ, ਪਰ ਫਿਰ ਆਪਾਂ ਉਹਦੀਆਂ ਗੋਲੀਆਂ ਨਹੀਂ ਬਣਾ ਪਾਵਾਂਗੇ। ਉਹ ਇੱਕ ਪਾਊਡਰ ਫਾਰਮ ਦੇ ਵਿੱਚ ਹੀ ਰਹੇਗਾ, ਜਿਵੇਂ ਗ੍ਰੈਨਿਊਲਸ ਹੁੰਦੇ ਨੇ ਉਸ ਤਰੀਕੇ ਦੀ ਬਣ ਜਾਏਗੀ। ਹੁਣ ਗੁੜ ਘੱਟ ਹੈ ਤੇ ਇਸ ਕਰਕੇ ਜਦੋਂ ਅਸੀਂ ਇਸ ਗੁੜ ਦੇ ਇੰਨੇ ਥੋੜੇ ਗੁੜ ਦੇ ਵਿੱਚ ਪਾਵਾਂਗੇ ਤਾਂ ਇੱਕ ਗ੍ਰੈਨਿਊਲਸ ਬਣ ਜਾਣਗੇ। ਜਿਵੇਂ ਤੁਸੀਂ ਕਈ ਦਵਾਈਆਂ ਦੇਖਦੇ ਹੋਵੋਗੇ ਜਿਹਦੇ ਵਿੱਚ ਹਲਕਾ ਹਲਕਾ ਜਿਹਾ ਮਿੱਠਾ ਹੁੰਦਾ ਹੈ, ਉਸ ਤਰੀਕੇ ਦੇ ਦਾਣੇਦਾਰ ਜੀ ਇਹ ਦਵਾਈ ਬਣ ਜਾਏਗੀ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਦਾ ਪਾਊਡਰ ਜਿਹੜਾ ਇਸ ਤਰ੍ਹਾਂ ਰੱਖ ਲੈਣਾ ਹੈ। ਇਹ ਦਵਾਈ ਹਲਕੀ ਕੜਵੀ ਹੁੰਦੀ ਹੈ। ਹੁਣ ਜਿਨ੍ਹਾਂ ਨੂੰ ਇੰਨਾ ਕੌੜਾ ਨਹੀਂ ਖਾਧਾ ਜਾਂਦਾ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਗੋਲੀਆਂ ਬਣਾਉਣਾ ਜ਼ਿਆਦਾ ਵਧੀਆ ਆਪਸ਼ਨ ਹੈ ਤਾਂ ਉਹ ਗੁੜ ਹੋਰ ਜ਼ਿਆਦਾ ਲੈ ਲੈਣਗੇ। ਆਪਾਂ ਬਰਾਬਰ ਮਾਤਰਾ ਦੇ ਵਿੱਚ ਗੁੜ ਲੈ ਲਵਾਂਗੇ ਜਿੰਨਾ ਸਾਡੇ ਕੋਲ ਚੂਰਨ ਹੈ ਤੇ ਅਸੀਂ ਇਹਨੂੰ ਮੈਲਟ ਕਰਕੇ ਗੁੜ ਦੇ ਵਿੱਚ ਇਸ ਚੂਰਨ ਨੂੰ ਮਿਲਾ ਕੇ ਬਿਲਕੁਲ ਉਸੇ ਤਰ੍ਹਾਂ ਇਹਦੇ ਛੋਟੇ ਛੋਟੀਆਂ ਗੋਲੀਆਂ ਬਣਾ ਲਵਾਂਗੇ ਜਿਵੇਂ ਆਪਾਂ ਕੋਈ ਵੀ ਹੋਰ ਲੱਡੂ ਬਣਾਉਂਦੇ ਹਾਂ, ਪਰ ਇਹਨਾਂ ਦਾ ਸਾਈਜ਼ ਜਿਹੜਾ ਅਸੀਂ ਜਿੰਨਾ ਹੋ ਸਕੇ ਓਨਾ ਛੋਟਾ ਰੱਖਣਾ ਹੈ।
ਹੁਣ ਜਿੰਨਾ ਕੁ ਗੁੜ ਮੈਂ ਮੈਲਟ ਕੀਤਾ ਹੈ ਉਨਾ ਕੁ ਮੈਂ ਚੂਰਨ ਇਹਦੇ ਵਿੱਚ ਪਾ ਲਵਾਂਗੀ ਤੇ ਮੈਂ ਤੁਹਾਨੂੰ ਗੋਲੀਆਂ ਬਣਾ ਕੇ ਦਿਖਾਉਂਗੀ ਕਿ ਕਿਸ ਤਰ੍ਹਾਂ ਅਸੀਂ ਬਣਾਉਣੀਆਂ ਹਨ। ਬਸ ਅਸੀਂ ਇਹਦੇ ਵਿੱਚ ਚੂਰਨ ਪਾ ਲਿਆ, ਜਿੰਨਾ ਕੁ ਅਸੀਂ ਗੁੜ ਮੈਲਟ ਕੀਤਾ ਸੀ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ ਤੇ ਫਿਰ ਚਾਹੇ ਤੁਸੀਂ ਹੱਥ ਤੇ ਹਲਕਾ ਜਿਹਾ ਤੇਲ ਵੀ ਲਗਾ ਸਕਦੇ ਹੋ ਜੇ ਲੋੜ ਤੁਹਾਨੂੰ ਲੱਗਦੀ ਹੈ ਤੇ ਛੋਟੀਆਂ ਜਿਹੜੀਆਂ ਹੱਥ ਦੀ ਸਹਾਇਤਾ ਨਾਲ ਆਪਾਂ ਗੋਲੀਆਂ ਬਣਾਵਾਂਗੇ। ਦੇਖੋ ਇਸ ਤਰੀਕੇ ਨਾਲ ਅਸੀਂ ਹੱਥ ਦੀਆਂ ਉਂਗਲਾਂ ਦੀ ਸਹਾਇਤਾ ਨਾਲ ਛੋਟੀਆਂ ਗੋਲੀਆਂ ਬਣਾ ਲਵਾਂਗੇ। ਜੇ ਅਸੀਂ ਜ਼ਿਆਦਾ ਵਧੀਆ ਗੋਲ ਸਾਈਜ਼ ਦੀਆਂ ਬਣਾਉਣੀਆਂ ਨੇ ਤਾਂ ਸਾਨੂੰ ਹੱਥ ਦੀ ਜਿਹੜੀ ਤਲੀ ਹੈ ਉਹਦੀ ਵਰਤੋਂ ਕਰਨੀ ਪਵੇਗੀ। ਹੱਥ ਦੀ ਤਲੀ ਦੇ ਉੱਪਰ ਥੋੜਾ ਮਿਕਸਚਰ ਰੱਖ ਕੇ ਤੇ ਉਂਗਲਾਂ ਨਾਲ ਗੋਲ ਘੁਮਾਉਂਦੇ ਹੋਏ ਵੀ ਅਸੀਂ ਗੋਲੀਆਂ ਜਿਹੜੀਆਂ ਨੇ ਉਹ ਬਣਾ ਸਕਦੇ ਹਾਂ ਤਾਂ ਸ਼ੇਪ ਜਿਹੜੀ ਹੈ ਉਹ ਜ਼ਿਆਦਾ ਵਧੀਆ ਬਣ ਜਾਂਦੀ ਹੈ। ਸੁੱਕੀ ਖੰਘ, ਹਿਚਕੀ ਤੇ ਸਾਹ ਰੋਗ ਦੇ ਵਿੱਚ ਇੱਕ ਹੋਰ ਬਹੁਤ ਹੀ ਜ਼ਿਆਦਾ ਕਾਰਗਰ ਨੁਸਖਾ ਹੈ ਜਿਹੜਾ ਜੇ ਤੁਸੀਂ ਲਗਾਤਾਰ ਕਰਦੇ ਹੋ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਦਿੰਦਾ ਹੈ। ਉਹ ਹੈ ਕਿ ਨੱਕ ਦੇ ਵਿੱਚ ਸਰੋਂ ਦੇ ਤੇਲ ਦੀਆਂ ਬੂੰਦਾਂ ਪਾਣੀਆਂ। ਨੱਕ ਦੇ ਵਿੱਚ ਨੱਸੇ ਜ਼ਰੂਰ ਲਓ ਸਰੋਂ ਦੇ ਤੇਲ ਦਾ, ਜਿਹਦੇ ਨਾਲ ਲੁਬਰੀਕੇਸ਼ਨ ਜਿਹੜੀ ਹੈ ਉਹ ਅੰਦਰ ਤੱਕ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਤੇਲ ਹੈ ਉਹਦੀ ਮਸਾਜ ਛਾਤੀ ਤੇ ਵੀ ਕਰਨੀ ਹੈ, ਪਿੱਠ ਤੇ ਵੀ ਕਰਨੀ ਹੈ ਤੇ ਨਾਲ ਹੀ ਨਾਲ ਤੁਸੀਂ ਸੇਕ ਵੀ ਕਰਨਾ ਹੈ ਗਰਮ ਕੱਪੜੇ ਦੇ ਨਾਲ, ਜਿਹਦੇ ਨਾਲ ਲੰਗਸ ਜਿਹੜੇ ਨੇ ਉਹ ਬਿਲਕੁਲ ਕਲੀਨ ਹੋ ਜਾਂਦੇ ਨੇ। ਜਿਹੜੀ ਵੀ ਬਲਗਮ ਹੁੰਦੀ ਹੈ ਮੈਲਟ ਕਰਕੇ ਆਪਣੇ ਪੇਟ ਦੇ ਰਾਹੀਂ, ਮਲ ਦੁਆਰ ਰਾਹੀਂ ਬਾਹਰ ਨਿਕਲ ਜਾਂਦੀ ਹੈ। ਇਹ ਤੇਲ ਕਿਸ ਤਰ੍ਹਾਂ ਬਣਾਉਣਾ ਹੈ ਇਹ ਵੀ ਮੈਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਹੈ। ਉਸ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਊਂਗੀ, ਤੁਸੀਂ ਉਹਨੂੰ ਦੁਬਾਰਾ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਹੋਰ ਵੀ ਕਈ ਨੁਸਖੇ ਨੇ ਜਿਹੜੇ ਕਿ ਖੰਘ ਜ਼ੁਕਾਮ ਤੋਂ ਸਾਨੂੰ ਆਰਾਮ ਦਿਵਾਉਂਦੇ ਹਨ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜਿਹੜਾ ਹੈ ਅੱਜ ਦਾ ਬਹੁਤ ਹੀ ਵਧੀਆ ਲੱਗਿਆ ਹੋਵੇਗਾ। ਬਹੁਤ ਹੀ ਆਸਾਨ ਜੀ ਰੈਸਿਪੀ ਹੈ, ਬਹੁਤ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹਾਂ। ਆਸਾਨ ਜੀ ਸਮੱਗਰੀ ਹੈ, ਤੁਸੀਂ ਇਹਨੂੰ ਜ਼ਰੂਰ ਬਣਾਓ ਤੇ ਫਾਇਦਾ ਉਠਾਓ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਮੈਂ ਫਿਰ ਮਿਲੂੰਗੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਆਯੁਰਵੇਦ ਅਪਨਾਓ।